ਹਾਂਜੀ ਦਿਲਬਰ ਮੈਮ ਦੇ ਜੀ, ਕੱਲ੍ਹ ਦਾ ਤੁਹਾਡਾ ਕੀ ਪ੍ਰੋਗਰਾਮ ਹੈ ਜੀ? ਕੱਲ੍ਹ ਦਾ ਪ੍ਰੋਗਰਾਮ ਇਹ ਹੈ, ਪਹਿਲਾਂ ਅਸੀਂ ਮਸਜਿਦਾਂ ਦੇ ਵਿੱਚ ਜੁਮੇ ਦੀ ਨਮਾਜ਼ ਅਦਾ ਕਰਨੀ ਆ। ਜੁਮੇ ਦੀ ਨਮਾਜ਼ ਦੇ ਵਿੱਚ ਅਸੀਂ ਅੱਲਾਹ ਪਾਕ ਤੋਂ ਦੁਆ ਮੰਗਣੀ ਆ ਕਿ ਦੇਸ਼ ਦੇ ਵਿੱਚ ਜਿਹੜੇ ਦੰਗੇ ਭੜਕ ਰਹੇ ਨੇ, ਇਹ ਜਿਹੜੇ ਕੌਮਾਂ ਦੇ ਉੱਤੇ ਤਸੱਦਦ ਹੋ ਰਿਹਾ, ਔਰ ਉਹਦੇ ਬਾਰੇ ਦੇਸ਼ ਦੇ ਵਿੱਚ ਅਮਨ ਅਤੇ ਸ਼ਾਂਤੀ ਦੀ ਦੁਆ ਮੰਗ ਕੇ, ਜੁਮੇ ਦੀ ਨਮਾਜ਼ ਪੜ੍ਹ ਕੇ ਅਸੀਂ ਆਪਣੀਆਂ ਆਪਣੀਆਂ ਇਲਾਕੇ ਦੀਆਂ ਮਸਜਿਦਾਂ ਦੇ ਵਿੱਚੋਂ ਸਾਰੇ ਬੰਦੇ, ਜਿਹੜਾ ਲਲਹੇੜੀ ਚੌਂਕ ਆ ਉਹਦੇ ਵਿੱਚ ਧਰਨਾ ਦੇਣਾ, ਔਰ ਕਾਲੀਆਂ ਪੱਟੀਆਂ ਮੰਨ ਕੇ ਰੋਸ ਪ੍ਰਦਰਸ਼ਨ ਕਰਨਾ। ਔਰ ਜਿਹੜਾ ਇਹ ਬਿੱਲ ਅਮੈਂਡਮੈਂਟ ਕੀਤਾ ਇਹਨਾਂ ਨੇ, ਔਰ ਇਹ ਮੁਸਲਿਮ ਨੂੰ ਬਾਹਰ ਰੱਖਿਆ ਗਿਆ, ਜਿਹੜਾ ਲਾ ਜਿਹੜੀ ਮਤਈ ਮਾਂ ਵਾਲਾ ਰਸੂਖ ਮੁਸਲਮਾਨ ਕੌਮ ਨਾਲ ਮਿਨੋਰਿਟੀ ਨਾਲ ਕੀਤਾ ਗਿਆ, ਠੀਕ ਹੈ, ਇਹ ਕੱਲ੍ਹ ਨੂੰ ਕਿਸੇ ਹੋਰ ਕੌਮ ਨਾਲ ਵੀ ਹੋ ਸਕਦਾ, ਠੀਕ ਹੈ। ਇਸ ਕਰਕੇ ਇਹਦੇ ਬਾਰੇ ਵਿੱਚ ਦੂਸਰਾ ਜਿਹੜੀ ਜਾਮੀਆ ਯੂਨੀਵਰਸਿਟੀ ਉਹਦੇ ਉੱਤੇ ਜਿਹੜਾ ਬੱਚਿਆਂ ਦੇ ਉੱਤੇ ਜ਼ੁਲਮ ਹੋਇਆ, ਔਰ ਉਹਨਾਂ ਦੇ ਉੱਤੇ ਇਲਜ਼ਾਮ ਲਾਏ ਨੇ ਝੂਠੇ, ਪੁਲਿਸ ਨੇ ਗੋਲੀਆਂ ਚਲਾਈਆਂ ਨੇ, ਗੋਲੇ ਦਾਗੇ ਨੇ, ਲੋਕਾਂ ਦੀਆਂ ਅੱਖਾਂ ਖਰਾਬ ਹੋ ਗਈਆਂ, ਹੋਸਪਿਟਲਾਂ ਦੇ ਵਿੱਚ ਦਾਖਲ ਪਏ ਨੇ ਲੋਕ, ਜਿਹੜੇ ਸਾਡੇ ਆਲ ਇੰਡੀਆ ਦੇ ਚੇਅਰਮੈਨ ਨੇ ਮਿਨੋਰਟੀ ਡਿਪਾਰਟਮੈਂਟ ਦੇ ਨਾਦੀਮ ਜਵੇਦ ਸਾਹਿਬ, ਉਹਨਾਂ ਨੂੰ ਜ਼ਬਰਦਸਤੀ ਅਰੈਸਟ ਕੀਤਾ ਗਿਆ ਉੱਥੋਂ ਧਰਨੇ ਤੋਂ। ਮਤਲਬ ਤੁਸੀਂ ਇਸ ਮਾਮਲੇ ਦੇ ਕੱਲ ਇਸ ਮਾਮਲੇ ਦੇ ਵਿੱਚ ਇਸ ਇਲਾਕੇ ਦੇ ਜਿਹੜੇ ਮੁਸਲਿਮ ਕਮੇਟੀ ਦੇ ਸੰਸਥਾਵਾਂ ਉਹ ਮਿਲ ਕੇ ਰੋਸ ਮੁਜ਼ਾਹਰਾ ਕਰ ਰਹੇ ਨੇ, ਉਹਦੇ ਵਿੱਚ ਸਾਰੀਆਂ ਵੈਲਫੇਅਰਾਂ ਐਸੋਸੀਏਸ਼ਨ, ਔਰ ਇਹ ਇਨਸਾਨੀਅਤ ਦੇ ਨਾਤੇ ਇਨਸਾਨੀਅਤ ਨੂੰ ਬਰਕਰਾਰ ਜਿੰਦਾ ਰੱਖਣ ਦੇ ਲਈ ਅਸੀਂ ਇਹ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਸਾਰੇ ਧਰਮਾਂ ਇਹ ਕੰਮ ਕਰ ਰਹੇ ਹਾਂ। ਔਰ ਇਸ ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਇਹ ਪੂਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਬੀਜੇਪੀ ਗੌਰਮੈਂਟ ਦੇ ਪੁਤਲੇ ਫੂਕੇ ਜਾ ਰਹੇ ਨੇ ਗੱਲ, ਠੀਕ ਹੈ। ਔਰ ਇਹ ਜਿਹੜਾ ਕੱਲ੍ਹ ਤੋਂ ਸ਼ੁਰੂ ਹੋ ਗਿਆ ਅੰਦੋਲਨ ਪੰਜਾਬ ਦੇ ਵਿੱਚ, ਔਰ ਜਿਹੜੀਆਂ ਇਹਨਾਂ ਦੀਆਂ ਅਜ਼ਾਰਤੀਆਂ ਨੇ ਉਹਨਾਂ ਨੂੰ ਬਰਦਾਸ਼ਤ ਨਹੀਂ ਰੱਖਿਆ ਜਾਵੇਗਾ। ਔਰ ਇਸ ਕਰਕੇ ਕੱਲ੍ਹ ਸਾਡੀਆਂ ਧਰਮਾਂ ਦੇ ਲੋਕ ਇਕੱਠੇ ਹੋ ਕੇ ਔਰ ਆਪਣੀ ਆਪਣੀ ਗੱਲ ਸਾਰੇ ਮੀਡੀਆ ਦੇ ਸਾਹਮਣੇ ਤੁਹਾਨੂੰ ਦੱਸ ਦੇਣਗੇ, ਠੀਕ ਹੈ।